हेलो जी, सत श्री अकाल, सलाम अदाब नमस्कार जी सारिया नू। मैं हाँ गुरमीत कौर, पिंड पंजाब दे चैनल दे तुहाड़ा स्वागत है। हुणे हुणे मैं अजे घर आई हाँ, बच्चे जिद कर रहे ने अजे घर नहीं, कहिंदे कुछ खाण नू बना के दिओ। चलो जी, अज आपां तुहाडे नाल एक नवीं रैसपी शेयर कर देंगे। अज आपां बनावांगे पोहा। पहलां उहदे वास्ते आपां तैयारी कर लैंदे हां। मैं उधरों प्याज ते हरी मिर्च वगैरह लै के आउनी हैगी। चलो जी, आपां पोहे दी तैयारी कर देने। आपां तुहाडे नाल इहदी रैसपी शेयर कर देंगे। बहुत ज़्यादा आसान रैसपी है। जे जब भुख लगी हुई है जल्दी जल्दी बन जाता, कोई मुश्किल वाली गल नहीं हैगी। यह बहुत ज़्यादा जल्दी बन जाता, कोई लंबी चौड़ी यदि तैयारी नहीं होंगी भी सू बहुत ज़्यादा टाइम लगेगा, सिर्फ 5-7 मिनट बन के तैयार हो जाता। चलो जी, आप रैसपी शेयर करते हैं। उस तो पहले चैनल पर नवे हो तो प्लीज़ चैनल में सबसक्राइब जरूर कर लो। तुम मैंने इंस्टाग्राम पर भी फॉलो कर सकते हो। जो इंस्टाग्राम का जो लिंक है वो डिस्क्रिप्शन बॉक्स में है, उतो चैक कर लियो। चलो जी, आप शेयर कर देंगे पोहा की रैसपी। बहुत ज़्यादा आसान तो बहुत ज़्यादा टेस्टी। लो जी, सब तो पहला आप सब्जियां कट लें। ये वास्ते मैं प्याज, हरी मिर्च ते गाजर कट रही हाँ। जी थोड़े कोई मटर है तो मटर जरूर पायो, मटर नाल भी बहुत स्वाद बनता पोहा। सब्जियां सारियां आपां कट के तैयार कर लिया ने। हुण आपां पोहा बनाउण वास्ते दस दिया हुण किहड़ा किहड़ा समान चाहिए। सब तो पहला आपां इह पोहा लवांगे। सब तो पहला आपां नूं चाहिए पोहा। यह पोहा हैगा 500 ग्राम। इहदे विच मैं अद्धा पैकेट वरतूंगी, जाणी कि 250-250 ग्राम वरतूंगी। तुसीं अपने फैमिली मैंबर दे हिसाब नाल वरत लिओ, तुहानूं ज़्यादा तुसीं सारा पा लिओ, जे घट्ट हो तुसीं अद्धा रख लिओ। ते बरीक गाजर कट ली है, इह इक वड्डे साइज़ दी गाजर सी। इह दो वड्डे साइज़ दे प्याज कट ले ने, यह कट ली ने बरीक। दो हरिया मिर्चा, यह चाहिए आपां नूं मूंगफली, यह कच्ची मूंगफली हैगी। ते नाल चाहिए लून, मिर्च, हल्दी, जीरा। ते इहनूं चटपटा बनाउण वास्ते चाहिए चाट मसाला। ते इक उपर इहदे नूं होर टेस्टी बनाउण वास्ते ते इहदी डेकोरेशन करन वास्ते सानूं चाहिए आलू भुजिया। जे तुहाडे कोल आलू भुजिया नहीं हैगा, तुसीं कोई भी वरत लिओ, जिहड़ा भी तुहाडे कोल हैगा, जिहड़ा तुहानूं बच्चे पसंद करदे ने तुहाडा तुहाडे उही तुसीं वरत लिओ। जे आपां अद्धा क नींबू लै लाँगे तां कि इह होर चटपटा बन सके, वधिया इहदा टेस्ट आ सके। सब तो पहलां आपां कम्म इह की करना हैगा जी, तां कोई भी जाली वाला भांडा लै के ना उहदे विच पा लाँगे इहनूं, ते इहनूं आपां चंगी तरहां धोवांगे। इहनूं भिओं के नहीं रखना, बस इस तरह ही पानी छड्ड के टूटी नाल धो दिंदे हां। धोणा इह, चलो मैं तुहानूं दिखा दिंदी हां वी किवें धोणा। सब तो पहलां इह मैं पोहा लै लिया, इहनूं आपां अद्धे नूं पा लाँगे। लो जी, हाफ में पा लिया। चलो तुम चंगी तरह धो लाँगे हम, भिओना नहीं, बस इस तरह तुम जाली वाला भांडा रखना गा। आप इस तरह नुचड़न वास्ते छड्ड दिंदे हां जी। सब तो पहला आप कड़ाही रख के इन्ना क तेल पावांगे। तो जिहड़ा तेल अपना गर्म हो गया, हुण इहदे विच आपां मूंगफली पा देंगे। इहनूं आपां रोस्टड कर लैंदे आ। जे तुहानूं इस तरह नहीं पसंद भी असीं घिओ दे विच भुंनणा, तां तुसीं इस तरह इहनूं ड्राई रोस्टड कर सकदे हो। इस तरह बिना तेल तों इकल्ली मूंगफली भुन लिओ पहलां। लो जी, मूंगफली अपनी भुन हो गई, आप इहदे विच कढ लैंदे आ। बिल्कुल तुसीं इक चमचे दे विच ही इह जिहड़ी मूंगफली आ रोस्टड करनी है। जे नहीं तुसीं तेल पाउणा तां तुसीं इस तरह कल्ली सुक्की वी कर सकदे हो। थोड़ा जिहा आपां इह तेल होर पावांगे हुण। तेल अपना बिल्कुल गर्म हो गया, एक चमचा आप पा देंगे जीरे का, ही आप पा देंगे प्याज।
ਹੈਗੀ ਆ ਹਰੀ ਮਿਰਚ। ਜੇ ਤੁਹਾਡੇ ਕੋਲ ਹਰੇ ਮਟਰ ਹੈਗੇ ਤਾਂ ਤੁਸੀਂ ਜ਼ਰੂਰ ਇਸਤੇਮਾਲ ਕਰੋ, ਇਹਦੇ ਵਿੱਚ ਹਰੇ ਮਟਰ ਨਾਲ ਬਹੁਤ ਜ਼ਿਆਦਾ ਟੇਸਟੀ ਬਣਦਾ। ਮੇਰੇ ਕੋਲ ਫਿਲਹਾਲ ਗਾਜਰੀ ਸੀ, ਇਸ ਕਰਕੇ ਮੈਂ ਗਾਜਰ ਪਾਉਂਗੀ। ਇਹਨੂੰ ਆਪਾਂ ਹਲਕੇ ਜਿਹੇ ਗੋਲਡਨ ਕਰਾਂਗੇ, ਉਸ ਤੋਂ ਬਾਅਦ ਫਿਰ ਆਪਾਂ ਗਾਜਰ ਪਾ ਦਾਂਗੇ। ਲਓ ਜੀ, ਜਿਹੜਾ ਆਪਣਾ ਪਿਆਜ਼ ਹੈ ਗੋਲਡਨ ਬਰਾਊਨ ਹੋ ਗਿਆ, ਆਪਾਂ ਇਹਨੂੰ ਜ਼ਿਆਦਾ ਬਿਲਕੁਲ ਗੋਲਡਨ ਨਹੀਂ ਕਰਨਾ। ਹੁਣ ਆਪਾਂ ਇਹ 'ਚ ਗਾਜਰ ਪਾ ਦਾਂਗੇ, ਥੋੜ੍ਹਾ ਜਿਹਾ ਇਹ ਗਾਜਰਾਂ ਨਾਲ ਵੀ ਪੱਕ ਜੂਗਾ। ਗਾਜਰਾਂ ਆਪਾਂ ਬਿਲਕੁਲ ਨਹੀਂ ਪਕਾਉਂਦੇ ਵੀ, ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਇਹਨੂੰ ਪਕਾਵਾਂਗੇ, 100% ਨਹੀਂ ਪਕਾਉਂਦੇ। ਥੋੜ੍ਹਾ ਜਿਹਾ ਜਿਹੜਾ ਗਾਜਰ ਦਾ ਕਰੰਚ ਆਉਣਾ ਚਾਹੀਦਾ, ਫਿਰ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਜਿਹੜੀ ਸਾਡੀ ਸਬਜ਼ੀ ਹੈ ਇਹ ਪੱਕ ਗਈ, ਗਾਜਰਾਂ ਨੂੰ ਸੇਕ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ, ਇਹ ਆਪਾਂ ਟੇਸਟ ਦੇ ਅਕੋਰਡਿੰਗ ਪਾਵਾਂਗੇ। 1 ਚਮਚ ਮੈਂ ਪਾ ਰਹੀ ਹੈਗੀ ਨਮਕ ਦਾ, ਥੋੜ੍ਹਾ ਜਿਹਾ, ਇੰਨਾ ਕੁ ਜ਼ਿਆਦਾ ਪਾਵਾਂ ਉੱਪਰ। ਲਾਲ ਮਿਰਚ ਇੰਨੀ ਕੁ ਪਾਵਾਂਗੇ ਕਿਉਂਕਿ ਹਰੀ ਮਿਰਚ ਪਾ ਚੁੱਕੇ ਹਾਂ ਪਹਿਲਾਂ, ਕੌੜਾ ਨੂੰ ਜ਼ਿਆਦਾ ਮਿਰਚ ਨਾ ਹੋ ਜਾਵੇ। ਅਤੇ ਇੰਨੀ ਕੁ ਹਲਦੀ ਪਾਉਣਾ। ਥੋੜ੍ਹਾ ਜਿਹਾ ਆਪਾਂ ਇਹਨੂੰ ਭੁੰਨ ਲਾਂਗੇ ਕਿਉਂਕਿ ਜਿਹੜੀ ਆਪਣੀ ਹਲਦੀ ਹੈ ਕੱਚੀ ਨਾ ਰਹਿ ਜੇ, ਹਲਦੀ ਨੂੰ ਸੇਕ ਲਵਾ ਲੈਂਦੇ ਹਾਂ। ਮਸਾਲਿਆਂ ਨੂੰ ਸਾਡਿਆਂ ਨੂੰ ਸੇਕ ਲੱਗ ਗਿਆ, ਹੁਣ ਆਪਾਂ ਇਹਦੇ ਵਿੱਚ ਇਹ ਪੋਹਾ ਪਾ ਦਾਂਗੇ ਜਿਹੜਾ ਆਪਾਂ ਧੋ ਕੇ ਰੱਖਿਆ ਹੋਇਆ ਸੀ। ਸੇਕ ਆਪਾਂ ਬਿਲਕੁਲ ਘੱਟ ਕਰ ਦਾਂਗੇ ਥੱਲੋਂ, ਨਹੀਂ ਚਿਪਕ ਜੂਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ, ਜਿਹੜੇ ਆਪਾਂ ਥੱਲੇ ਮਸਾਲੇ ਪਾਏ ਨੇ ਅਤੇ ਸਬਜ਼ੀਆਂ ਪਾਈਆਂ, ਚੰਗੀ ਤਰ੍ਹਾਂ ਪੋਹੇ 'ਚ ਮਿਕਸ ਕਰ ਲਾਂਗੇ। ਅਤੇ ਇਹਦਾ ਫਲੇਮ ਆ ਜਿਹੜਾ ਗੈਸ ਦਾ, ਜਾਂ ਤੁਸੀਂ ਇੰਡਕਸ਼ਨ 'ਤੇ ਬਣਾ ਰਹੇ ਹੋਗੇ, ਬਿਲਕੁਲ ਸਲੋਅ ਰੱਖਿਓ, ਨਹੀਂ ਪੋਹਾ ਚਿਪਕ ਜੂਗਾ ਤੇਜ਼ ਅੱਗ 'ਤੇ। ਬਸ ਜਿਹੜੇ ਆਪਣੇ ਮਸਾਲੇ ਨੇ ਇਹ ਮਿਕਸ ਹੋ ਗਏ ਚੰਗੀ ਤਰ੍ਹਾਂ, ਇਹਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ, ਬਸ ਇਹਦੇ ਵਿੱਚ ਮਿਕਸ ਹੀ ਕਰਨਾ ਹੈਗਾ। ਹੁਣ ਆਪਾਂ ਇਹਦੇ ਵਿੱਚ ਕੁਛ ਮਸਾਲੇ ਹੋਰ ਪਾ ਦਿੰਦੇ ਹਾਂਗੇ। ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ ਚਾਟ ਮਸਾਲਾ, ਅਤੇ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਲਓ ਆਪਾਂ ਚਾਟ ਮਸਾਲਾ ਪਾ ਦਿੱਤਾ, ਨਾਲ ਹੀ ਇਹ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ। ਦੇਖੋ ਕਿੰਨਾ ਕਲਰਫੁੱਲ ਬਣ ਗਿਆ, ਗ੍ਰੀਨ, ਜੈਲੋ ਅਤੇ ਰੈੱਡ, ਬਹੁਤ ਜ਼ਿਆਦਾ ਕਲਰਫੁੱਲ ਹੈ। ਅਤੇ ਥੋੜ੍ਹਾ ਜਿਹਾ ਆਪਾਂ ਨਿੰਬੂ ਦਾ ਜੂਸ ਇਹਦੇ ਉੱਪਰ ਪਾ ਦਾਂਗੇ। ਇਹਦੇ ਵਿੱਚ ਬੀਜ ਨਹੀਂ ਹੈਗੇ, ਜੇ ਤੁਹਾਡੇ ਕੋਲ ਬੀਜ ਨੇ ਤਾਂ ਤੁਸੀਂ ਇਸ ਤਰ੍ਹਾਂ ਹੱਥ ਰੱਖ ਕੇ ਪਾ ਦਿਓ, ਬੀਜ ਤੁਹਾਡੇ ਹੱਥ ਚੜ੍ਹ ਕੇ ਜਾਣਗੇ, ਪਰੰਤੂ ਇਹਦੇ ਵਿੱਚ ਬੀਜ ਨਹੀਂ ਹੈਗੇ। ਮਿਕਸ ਕਰ ਲੈਣ ਨੂੰ ਆਪਾਂ, ਅਤੇ ਨਾਲ ਹੀ ਹੁਣ ਆਪਾਂ ਇਹ ਪਾਵਾਂਗੇ ਮੂੰਗਫਲੀ। ਇਹ ਮੈਂ ਮੂੰਗਫਲੀ ਪਾ ਤੀ, ਹੁਣ ਇਹਨੂੰ ਆਪਾਂ ਰਲਾ ਲੈਂਦੇ। ਅਤੇ ਥੋੜ੍ਹਾ ਜਿਹਾ ਆਪਾਂ ਭੁਜੀ ਇਹਦੇ ਵਿੱਚ ਰਲਾਵਾਂਗੇ, ਕੁਛ ਡੈਕੋਰੇਸ਼ਨ ਨੂੰ ਰੱਖਾਂਗੇ। ਇਹ ਮੈਂ ਭੁਜੀਆ ਪਾ ਤੇ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਉਂਝ ਤੁਸੀਂ ਕੋਈ ਵੀ ਭੁਜੀਆ ਵਰਤ ਸਕਦੇ ਹੋ, ਪਰ ਇਹ ਜਿਹੜਾ ਮੈਂ ਭੁਜੀਆ ਵਰਤਿਆ ਇਹ ਆਲੂ ਭੁਜੀ ਹੈਗਾ, ਬਹੁਤ ਜ਼ਿਆਦਾ ਟੇਸਟੀ ਬਣਦਾ ਇਹਦੇ ਨਾਲ ਇਹ। ਲਓ ਜੀ, ਆਪਣਾ ਜਿਹੜਾ ਪੋਹਾ ਹੈਗਾ ਬਣ ਕੇ ਬਿਲਕੁਲ ਰੈਡੀ ਹੋ ਗਿਆ, ਆਪਾਂ ਇਹਦੀ ਪਲੇਟਿੰਗ ਕਰ ਲੈਂਦੇ ਹਾਂ। ਲਓ ਜੀ, ਪੋਹਾ ਆਪਾਂ ਬਣਾ ਕੇ ਤਿਆਰ ਕਰ ਲਿਆ, ਇੰਡਕਸ਼ਨ ਆਪਾਂ ਔਫ ਕਰਤਾ, ਥੱਲੇ ਉਤਾਰ ਲੈਣੇ ਇਹਨੂੰ ਆਪਾਂ, ਅਤੇ ਗਰਮਾ ਗਰਮ ਆਪਾਂ ਸਰਵ ਕਰਦੇ। ਲਓ ਜੀ, ਆਪਣਾ ਪੋਹਾ ਤਿਆਰ ਆ, ਇਹਨੂੰ ਆਪਾਂ ਹੋਰ ਥੋੜ੍ਹਾ ਡੈਕੋਰੇਸ਼ਨ ਕਰ ਦਿਆਂਗੇ ਆਲੂ ਭੁਜੀਏ ਦੇ ਨਾਲ। ਲਓ ਜੀ, ਪੋਹਾ ਆਪਣਾ ਤਿਆਰ ਹੈ,
ਇਹ ਮੇਰੇ ਕੋਲ ਕੁਛ ਧਣੀਏ ਦੇ ਪੱਤੇ ਨੇ ਕਿਉਂਕਿ ਇਹ ਸਭ ਤੋਂ ਪਹਿਲਾਂ ਅੱਖਾਂ ਖਾਂਦੀਆਂ ਨੇ ਜੇ ਆਪਾਂ ਨੂੰ ਚੀਜ਼ ਦੇਖਣ ਨੂੰ ਸੋਹਣੀ ਲੱਗੂ ਫਿਰ ਆਪਣਾ ਖਾਣ ਨੂੰ ਵੀ ਦਿਲ ਕਰੂ ਲਓ ਜੀ ਆਪਣਾ ਜਿਹੜਾ ਪੋਹਾ ਬਣ ਕੇ ਤਿਆਰ ਹੋ ਗਿਆ ਬਿਲਕੁਲ ਆਸਾਨ ਹੈ ਆਪਾਂ ਇਹਨੂੰ ਬੱਚਿਆਂ ਨੂੰ ਦਿੰਦੇ ਹਾਂ ਨਾਲੇ ਆਪ ਖਾਂਦੇ ਹਾਂ ਗਰਮ ਗਰਮ ਚਾਹ ਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਹੁਤ ਜ਼ਿਆਦਾ ਆਸਾਨ ਰੈਸਿਪੀ ਹੈ ਜੀ ਨਾਲ ਤੁਸੀਂ ਨਿੰਬੂ ਰੱਖੇ ਹੋ ਕਿਉਂਕਿ ਕਈ ਚਟਪਟਾ ਜ਼ਿਆਦਾ ਖਾਂਦੇ ਹੋ ਤੁਸੀਂ ਉੱਪਰ ਬਾਅਦ 'ਚ ਨਿਚੋੜ ਕੇ ਵੀ ਪਾ ਸਕਦੇ ਹੋਗੇ ਲਓ ਜੀ ਤੁਸੀਂ ਵੀ ਇੰਜੋਏ ਕਰੋ ਗਰਮਾ ਗਰਮ ਪੋਹਾ ਅਤੇ ਗਰਮਾ ਗਰਮ ਚਾਹ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਚਲੋ ਜੀ ਆਪਾਂ ਵੀਡੀਓ ਦਾ ਐਂਡ ਆ ਜਿਹੜਾ ਇੱਥੇ ਕਰ ਦਿੰਦੇ ਹਾਂਗੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਮੇਰਾ ਵਸਦਾ ਰਹੇ ਪੰਜਾਬ ਖੁਸ਼ ਰਹੋ ਆਬਾਦ ਰਹੋ ਹੱਸਦੇ ਰਹੋ ਵਸਦੇ ਰਹੋ।